अज फाजिलका की गली चौधरियां वाली विच मनाए जा रहे गणेश उत्सव रिद्धि सिद्धि गणेश वेलफेयर सुसायटी मित्र मंडली गली चौधरियां वाली ते राम कृपा सेवा संघ ते लाइन क्लब विशाल वालों सांझे तौर पर गली चौधरियां वाली विच गणेश उत्सव के समय खूनदान कैंप लगाया जाना सी, जो कि खूनदान कैंप लई एक स्पैशल बस भी आई सी जो कि उत्थे खड़ी करके खूनदान कैंप लाया जाना सी, पर पिछले 3 दिनों तो लगातार हो रही बारिश दे कारण एक खूनदान कैंप स्थानक सरकारी अस्पताल विच तब्दील कर दिता गया ते सरकारी अस्पताल विच एक खूनदान कैंप शुरू किया गया। एक खूनदान कैंप की शुरुआत जिला कांग्रेस कमेटी प्रधान रंजम कामरा द्वारा रिबन काट के की गई अते इस मौके उन्हां वल्लों आप भी खूनदान कैंप विच खूनदान किया गया अते उन्हां दे नाल आए राजू नारंग ते बंसी सामा वालों भी खूनदान किया गया। इस मौके रिद्धि सिद्धि गणेश वेलफेयर सुसायटी मित्र मंडली गली चौधरियां वाली दे चांद जी प्रधान अते भठेजा साहब वालों भी खूनदान किया गया। इस मौके बोलते हुए जिला कांग्रेस कमेटी दे कार्यकारी प्रधान रंजम कामरा राम कृपा सेवा संघ तो राजीव कुकरेजा अते भठेजा जी ने की कुछ किया ये सब कुछ जानने लिए साडे नाल बने रहो अते साडी पूरी कवरेज वेखो। हर साल की तरह जो उन्होंने इनिशिएटिव लिया कि अपने शहर का अपने इलाके दे विच बप्पा जी आन और सारिया दुख तकलीफा जिहड़ियां ने खत्म करके जदों उन्हां दा विसर्जन होवे और इस समाज दे विच अपने शहर दे विच अपने इलाके दे विच सुख समृद्धि शांति जिहड़ी है इहदा वास होवे। सो तुहाडा धन्नवाद और तुसीं एक भगती और धर्म के नाल नाल जिहड़ा इक अज इनिशिएटिव ब्लड डोनेशन का कैंप ऑर्गेनाइज करके लिया, मैं धन्नवादी हाँ कि तुसी मैनू इत्थे बुलाया इत्थे मैनू मान दिता और मैं सारियां नू अपील करदा कि जेडे अपने समाजिक काम जेडे अपने ये जिम्मेवारियां बनदियां ने इन्हां नू आपां सारे रल मिल के अगे होके निभाईए क्योंकि ये अपना समाज है अपना शहर है अपना बंगला है ते आपां इहनू सारे जदों कॉन्ट्रीब्यूट करांगे सारे आपदा आपदा रोल अदा करांगे ते तां ही ये सारा कंस्ट्रक्टिव और सही जिहड़ा रिजल्ट आपां नूं मिल सकदा है। सो दुबारा फिर मैं रिद्धि सिद्धि वेलफेयर सुसायटी के सारे मैंबर का राजीव जी का राम राम कृपा सेवा संघ जिहड़ा है हमेशा ही अग्रणी रहा अपने एरिए दे विच और शान है ब्लड डोनेशन दे विच इहनां दा जिहड़ा ग्रुप है। सो सारिआं दा मैं धन्नवादी हाँ सारिआं दा बहुत बहुत धन्नवाद करना और जिवें राजीव जी और राकेश जी ने अपील की कि जिहड़े घरे ने बारिश करके थोड़ा लेट भी ने पर आपां पहुंचीए और जिहड़ा ब्लड डोनेशन की जिहड़ी अपनी जिम्मेवारी हैगी है वह आपां जरूर पूरी करिए। मैं बीइंग ए सोशल वर्कर सर नूं बुलाया सी इत्थे इनवाइट कीता सी और जिहड़ी सब तों वड्डी बंदा कहिंदा डाउन टू अर्थ सर ओह परसन ने जदों मेरे कोल आए चल के मैं उन्हां दा सर उस स्टेज ते आओ कहिंदे जी मैं स्टेज ते बैठण वास्ते नहीं आया ਇਹ ਡੋਨਰ ਦੇ ਵਿੱਚ ਜਾ ਕੇ ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀ ਬੈਂਡਿਡ ਤੱਕ ਲਗਾਈ ਔਰ ਆਪਣੀ ਪੂਰੀ ਡਿਊਟੀ ਇੱਕ ਤੋਂ ਲੈ ਕੇ 2 ਘੰਟੇ ਨਿਭਾ ਕੇ ਗਏ। ਜੇ ਕਹਿੰਦੇ ਮੈਂ ਸੋਸ਼ਲ ਵਰਕਰ ਬਣ ਗਿਆ ਤਾਂ ਮੈਂ ਸੋਸ਼ਲ ਵਰਕਰ ਕਰਕੇ ਕੰਮ ਜਾਊਂਗਾ ਐਵੇਂ ਨਹੀਂ ਹੋ ਤਾਂ ਮੈਨੂੰ ਬਹੁਤ ਅੱਛਾ ਲੱਗਿਆ ਸਰ ਦਾ ਇਹ ਗੱਲ ਕਿਉਂਕਿ ਇਨਸਾਨ ਨੂੰ ਡਾਊਨ ਟੂ ਅਰਥ ਹੋਣਾ ਬਹੁਤ ਜ਼ਰੂਰੀ ਹੈ ਇਹ ਉਹ ਸ਼ਖਸੀਅਤ ਦੇ ਮਾਲਕ ਨੇ ਰੰਜਮ ਕਾਮਰਾ ਜੀ ਔਰ ਜਦੋਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਈ ਹੈ ਕਾਲ ਕੀਤੀ ਹੈ ਇੱਕ ਵੀਡੀਓ ਸਾਡੇ ਨਾਲ ਖੜੇ ਮਿਲੇ ਨੇ ਨੋ ਡਾਊਟ ਅੱਜ ਪੋਲੀਟੀਕਲ ਲਾਈਨ ਦੇ ਵਿੱਚ ਨੇ ਪਰ ਸਾਡੇ ਤੋਂ ਪਹਿਲਾਂ ਇਹ ਸੋਸ਼ਲ ਵਰਕਰ ਸਾਡੇ ਬੀਂਗ ਏ ਸੋਸ਼ਲ ਵਰਕਰ ਸਾਡੇ ਨਾਲ ਜੁੜੇ ਹੋਏ ਨੇ ਔਰ ਬੜੇ ਟਾਈਮ ਤੋਂ ਸਾਡੇ ਨਾਲ ਜੁੜ ਕੇ ਖੂਨਦਾਨ ਦੇ ਵੀ ਕਰ ਸੇਵਾਵਾਂ ਦੇ ਰਹੇ ਨੇ ਤਾਂ ਮੈਂ ਇਹਨਾਂ ਦਾ ਅੱਜ ਪਹੁੰਚਣਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅਗਵਾਈ ਦੇ ਵਿੱਚ ਅੱਜ ਇਹ ਕੈਂਪ ਸਾਡਾ ਸ਼ੁਰੂ ਹੋ ਚੁੱਕਿਆ ਹੈ ਔਰ ਫਾਜ਼ਿਲਕਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਪਹੁੰਚ ਕੇ ਬਲੱਡ ਡੋਨੇਟ ਕਰਨਾ। ਕੀ ਬਾਤ ਹੈ। ਓਮ ਗੰਗਣਪਤਯੇ ਨਮੋ ਨਮਃ ਕੈਂਪ ਕਰੇਗੀ
ਤਾਂ ਨੈਚੁਰਲੀ ਹੈ ਕਿਤੇ ਨਾ ਕਿਤੇ ਸੰਸਥਾ ਵੀ ਪ੍ਰੈਸ਼ਰਾਈਜ਼ ਹੋਏਗੀ ਕਿਉਂਕਿ ਫਾਜ਼ਿਲਕਾ ਦੇ ਵਿੱਚ ਪਿਛਲੇ ਕੋਵਿਡ ਤੋਂ ਲੈ ਕੇ ਹੁਣ ਤੱਕ ਸਾਡਾ ਜੇਕਰ ਮੈਂ ਗਿਣਤੀ ਕਰਾਂ ਤਾਂ ਸ਼ਾਇਦ 80ਵਾਂ ਜਾਂ 90ਵਾਂ ਕੈਂਪ ਹੋਏਗਾ ਡਿਊ ਟੂ ਕੋਵਿਡ ਤੋਂ ਬਾਅਦ ਜੋ ਵੀ ਪ੍ਰੋਬਲਮ ਰਹੀ ਹੈ। ਤਾਂ ਬਲੱਡ ਕੈਂਪ ਦੇ ਵਿੱਚ ਬਲੱਡ ਦੇਣਾ ਕਿਉਂ ਜ਼ਰੂਰੀ ਹੈ ਕਿਉਂਕਿ ਸਾਡਾ ਬਲੱਡ ਬੈਂਕ ਫਾਜ਼ਿਲਕਾ ਦਾ ਆਪਣਾ ਹੈ, ਸ਼ਹਿਰ ਆਪਣਾ, ਫਾਜ਼ਿਲਕਾ ਦੇ ਲੋਕ ਆਪਣੇ ਹੈ। ਜਦੋਂ ਬਲੱਡ ਦੀ ਜ਼ਰੂਰਤ ਪੈਂਦੀ ਹੈ ਜਿਸ ਨੂੰ ਉਸਨੂੰ ਉਹ ਆਪ ਨਹੀਂ ਦੇਖਦਾ, ਤਾਂ ਨਹੀਂ ਦੇਖਦਾ, ਉਹਨੂੰ ਸਿਰਫ ਆਪਣੇ ਮਰੀਜ਼ ਦੀ ਜਾਨ ਬਚਾਉਣ ਦੀ ਕੋਸ਼ਿਸ਼ ਹੁੰਦੀ ਹੈ। ਹੋ ਸਕਦਾ ਉਹਦੇ ਨਾਲ ਫੈਮਿਲੀ ਅਟੈਂਡੈਂਟ ਵੀ ਇੱਕ ਹੋਵੇ, ਉਹਦਾ ਖੂਨਦਾਨ ਵੀ ਕਰ ਦੇਵੇ, ਲੇਕਿਨ ਜੋ ਪਿੱਛੇ ਜੋ ਸਾਨੂੰ ਆਪਦਾ ਐਕਸਪੀਰੀਅੰਸ ਦਾ ਬਿਆਨ ਕਰੀ ਤਾਂ ਹਰ ਇੱਕ ਇੱਕ ਪੇਸ਼ੈਂਟ ਨੂੰ ਕਈ ਵਾਰ 5-5 ਮਿੰਟ ਦੀ ਜ਼ਰੂਰਤ ਪੈਂਦੀ ਹੈ। ਤਾਂ ਇਸ ਮੌਕੇ ਤੇ ਕਈ ਵਾਰੀ ਫੈਮਿਲੀ ਦੇ ਮੈਂਬਰ ਈਵਨ ਕਿ ਇੱਕ ਬੇਟਾ ਆਪਣੀ ਮਾਂ ਵਾਸਤੇ ਬਲੱਡ ਡੋਨੇਟ ਕਰਨ ਲਈ ਤਿਆਰ ਨਹੀਂ ਹੁੰਦਾ, ਲੇਕਿਨ ਅਸੀਂ ਉੱਥੇ ਇਹ ਨਹੀਂ ਦੇਖਦੇ ਕਿ ਉਹਨਾਂ ਦੇ ਬੇਟੇ ਨੂੰ ਬਲੱਡ ਦੀ ਜ਼ਰੂਰਤ ਹੈ, ਉਹ ਆਪਣਾ ਨਹੀਂ ਦੇ ਰਹੇ ਤਾਂ ਅਸੀਂ ਨਹੀਂ ਕਰਾ ਕੇ ਦੇਣਾ। ਤਾਂ ਸਾਡਾ ਇੱਕ ਫਰਜ਼ ਬਣ ਜਾਂਦਾ ਹੈ ਕਿ ਇਨਸਾਨੀਅਤ ਹੋਣ ਦੇ ਨਾਤੇ ਮਾਨਵਤਾ ਦੀ ਸੇਵਾ ਕਰੀਏ, ਉਹਦੀ ਜ਼ਿੰਦਗੀ ਬਚਾਈਏ, ਔਰ ਨਾ ਹੀ ਸਾਡੀ ਕੋਈ ਅਜਿਹੀ ਕੰਡੀਸ਼ਨ ਹੁੰਦੀ ਕਿਸੇ ਤਰ੍ਹਾਂ ਦੀ ਕਿ ਅਸੀਂ ਉਹਨਾਂ ਨੂੰ ਜਾ ਕੇ ਕਹੀਏ ਵੀ ਸਾਨੂੰ ਤੁਸੀਂ ਆਪਦਾ ਬਲੱਡ ਦਿਓ। ਤਾਂ ਐਸੇ ਵਜ੍ਹਾ ਕਰਕੇ ਸਾਡਾ ਬਲੱਡ ਬੈਂਕ ਜੋ ਹੈ ਹਮੇਸ਼ਾ ਫੁੱਲ ਰੱਖਣ ਦਾ ਪ੍ਰਯਾਸ ਕਰਦੇ ਹਾਂ। ਹੁਣ ਜਿਵੇਂ ਕਿ ਸਾਡੇ ਕੋਲ ਓ ਪੋਜ਼ਿਟਿਵ ਏ ਪੋਜ਼ਿਟਿਵ ਦੀ ਸ਼ਾਰਟੇਜ ਸੀ, ਪਿੱਛੇ 100 ਮੰਗਲ ਬੁੱਧਵਾਰ ਐਮਰਜੈਂਸੀ ਡੋਨੇਸ਼ਨ ਲਈ 56 ਯੂਨਿਟ ਕਰਵਾ ਦਿੱਤੀ ਗਈ ਸਾਰੀ ਟੀਮ ਵੱਲੋਂ, ਤਾਂ ਉਹਨੂੰ ਮੁੱਖ ਰੱਖਦੇ ਹੋਏ ਆ ਡੋਨੇਸ਼ਨ ਕਰਾਈ ਜਾ ਰਹੀ ਹੈ। ਅੱਜ ਸਾਡੀ ਟੀਮ ਅੱਜ ਜੋ ਟਾਰਗੇਟ ਹੈ ਉਹ ਤਾਂ ਲਗਭਗ 150 ਤੋਂ ਪਲੱਸ ਹੈ, ਲੇਕਿਨ ਉਸ ਤੋਂ ਬਾਅਦ ਵੀ ਸਾਨੂੰ ਜੇ ਲੋੜ ਪੈਂਦੀ ਹੈ ਤਾਂ ਅਸੀਂ ਕਰਾਂਗੇ, ਲੇਕਿਨ ਅੱਜ ਬਾਰਿਸ਼ ਦੇ ਮੌਕੇ ਤੇ ਸਾਡੇ ਕੋਲ ਡੋਨਰ ਪਹੁੰਚ ਰਹੇ ਨੇ, ਜਿਵੇਂ ਬਾਰਿਸ਼ ਘੱਟ ਹੁੰਦੀ ਹੈ ਸਾਡੇ ਕੋਲ ਡੋਨਰ ਹੋਰ ਵੀ ਪਹੁੰਚਣਗੇ। ਅੱਜ ਦੇ ਕੈਂਪ ਵਿੱਚ ਤੁਹਾਡੇ ਨਾਲ ਕਿਹੜੇ ਕਿਹੜੇ ਸੰਸਥਾਵਾਂ ਨਾਲ ਚੱਲ ਰਹੀਆਂ ਜੀ? ਅੱਜ ਦੇ ਕੈਂਪ ਦੇ ਵਿੱਚ ਸਾਡੇ ਨਾਲ ਸ਼੍ਰੀ ਰਿੱਧੀ ਸਿੱਧੀ ਗਣੇਸ਼ ਵੈਲਫੇਅਰ ਸੋਸਾਇਟੀ ਗਲੀ ਚੋਲਦੀਆਂ ਫਾਜ਼ਿਲਕਾ, ਲਾਇੰਸ ਕਲੱਬ ਫਾਜ਼ਿਲਕਾ ਦੇ ਸਹਿਯੋਗ ਨਾਲ ਇਹ ਕੈਂਪ ਲਗਾ ਰਹੇ ਹਾਂ, ਔਰ ਸਾਨੂੰ ਬੜੇ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ ਸਾਨੂੰ ਗਣਪਤੀ ਬਾਬਾ ਮੋਰਿਆ ਜੀ ਨੇ ਇੱਕ ਫਿਰ ਤੋਂ ਸਾਨੂੰ ਅਵਸਰ ਦਿੱਤਾ ਇਸ ਸਾਲ, ਅਸੀਂ ਇਹਨਾਂ ਨਾਲ ਚੌਥਾ ਔਰ ਪੰਜਵਾਂ ਕੈਂਪ ਲਗਾਉਣ ਜਾ ਰਹੇ ਹਾਂ ਜਿਹੜਾ ਅੱਜ ਬਲੱਡ ਬੈਂਕ ਦੇ ਵਿੱਚ ਲਗਾਇਆ ਗਿਆ, ਕਿਉਂਕਿ ਪਹਿਲਾਂ 14 ਗਲੀ ਲੱਗਣਾ ਸੀ, ਬਾਰਿਸ਼ ਕਰਕੇ ਅਸੀਂ ਇੱਥੇ ਸ਼ਿਫਟ ਕਰ ਦਿੱਤਾ ਗਿਆ, ਤੇ ਅੱਜ ਉਮੀਦ ਕਰਦਾ ਕਿ ਸਾਡੇ ਕੋਲ ਸਾਰੇ ਡੋਨਰ ਬਲੱਡ ਬੈਂਕ ਪਹੁੰਚਣਗੇ। ਸਰ, 3-4 ਦਿਨ ਤੋਂ ਲਗਾਤਾਰ ਬਾਰਿਸ਼ਾਂ ਆ ਰਹੀਆਂ ਨੇ ਤੇ ਪੰਡਾਲ ਬਿਲਕੁਲ ਪਾਣੀ ਦੇ ਨਾਲ ਭਰਿਆ ਹੋਇਆ ਸੀ, ਜਿਸ ਕਰਕੇ ਰਜੀਵ ਜੀ ਤੇ ਸਾਡੇ ਪ੍ਰਧਾਨ ਜੀ ਤੇ ਰਾਤੀ ਅਸੀਂ ਫੈਸਲਾ ਲਿੱਤਾ ਕਿਉਂ ਨਾ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਚੌਧਰੀ ਗਲੀ ਚ ਲੱਗਣਾ ਸਿਵਲ ਹਾਸਪਿਟਲ ਲਗਾ ਦਿੱਤਾ ਜਾਵੇ। ਇੱਥੇ ਹਰੇਕ ਤਰ੍ਹਾਂ ਦੀ ਫੈਸਿਲਿਟੀ ਹੈ, ਰੂਮਸ ਹੈ, ਬੱਸ ਇੱਥੇ ਖੜੀ ਹੈ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ। ਡੋਨਰ ਆ ਰਹੇ ਨੇ, ਡੋਨੇਟ ਬਲੱਡ ਕਰ ਰਹੇ ਨੇ। ਮੇਨ ਰੀਜ਼ਨ ਇਹ ਸੀ ਵੀ ਬਾਰਿਸ਼ ਕਰਕੇ ਕੋਈ ਦਿੱਕਤ ਨਾ ਆਵੇ ਡੋਨਰ ਨੂੰ, ਅਸੀਂ ਜਗ੍ਹਾ ਇਸ ਤੇ ਤਬਦੀਲ ਕਰਕੇ ਚੌਧਰੀ ਗਲੀ ਤੋਂ ਸਿਵਲ ਹਾਸਪਿਟਲ ਰੱਖੇ। ਜਿਵੇਂ ਕਿ ਤੁਸੀਂ ਗਣੇਸ਼ ਉਤਸਵ ਮਨਾਇਆ ਜਾ ਰਿਹਾ, ਪਿੱਛੇ ਕੋਵਿਡ ਕਰਕੇ ਨਹੀਂ ਮਨਾਇਆ ਗਿਆ, ਹੁਣ ਗਣੇਸ਼ ਉਤਸਵ ਚੱਲ ਰਿਹਾ, ਤੁਹਾਡੇ ਵੱਲੋਂ ਵੀ ਮਨਾਇਆ ਜਾ ਰਿਹਾ, ਪਰ ਬਾਰਿਸ਼ ਕਾਰਨ ਵਿਘਨ ਪੈ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ? ਸਰ, ਵਿਘਨ ਹਫ਼ਤਾ ਦਾ ਆਧਾ ਖੁਦ ਦਾ ਪ੍ਰੋਗਰਾਮ ਹੈ, ਉਹਨਾਂ ਦੀ ਮਰਜ਼ੀ ਤੋਂ ਬਗੈਰ ਕੋਈ ਪਤਾ ਨਹੀਂ ਹੁੰਦਾ, ਤਾਂ ਫਿਰ ਅਸੀਂ ਇਸ ਚੀਜ਼ ਦਾ ਜਵਾਬ ਨਹੀਂ ਦੇ ਸਕਦੇ। ਤਾਂ ਖੁਦ ਗਣੇਸ਼ ਮਹਾਰਾਜ ਨੂੰ ਪਤਾ ਵੀ ਕਿਸ ਰਜ਼ਾ ਵਿੱਚ ਉਹਨਾਂ ਨੇ ਸਭ ਨੂੰ ਰਾਜ਼ੀ ਰੱਖਣਾ, ਸੋ ਅਸੀਂ ਰਾਜ਼ੀ ਹਾਂ ਹਰੇਕ ਉਹਨਾਂ ਦੀ ਰਜ਼ਾ ਦੇ ਵਿੱਚ। ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ, ਅਸੀਂ ਇੱਥੇ ਅੱਜ ਸਿਵਲ ਹਾਸਪਿਟਲ ਵਿੱਚ ਬੈਠੇ ਹਾਂ, ਡੋਨਰਸ ਆ ਰਹੇ ਨੇ ਐਡੀ ਬਾਰਿਸ਼ ਦੇ ਬਾਵਜੂਦ ਵੀ। ਤੁਸੀਂ ਸਾਡੇ ਜ਼ਰੀਏ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ? ਅਸੀਂ ਇਹੋ ਮੈਸੇਜ ਕਰਨਾ ਚਾਹ ਰਹੇ ਹਾਂ ਵੀ ਜੋ ਵੀ ਸੰਸਥਾ ਕਿਸੇ ਸ਼ੁਭ ਕੰਮ ਵਾਸਤੇ ਅੱਗੇ ਆਉਂਦੀ ਹੈ, ਮਾਨਵਤਾ ਦੇ ਕਲਿਆਣ ਵਾਸਤੇ ਅੱਗੇ ਆਉਂਦੀ ਹੈ, ਉਹਦਾ ਵੱਧ ਚੜ੍ਹ ਕੇ ਸਹਿਯੋਗ ਦਿਓ। ਸੋ ਸ਼੍ਰੀ ਰਾਮ ਕਿਰਪਾ ਸੇਵਾ ਸੰਘ ਤੇ ਲਾਇੰਸ ਕਲੱਬ ਦੇ ਸਹਿਯੋਗ ਦੇ ਨਾਲ ਇਹ ਕੈਂਪ ਅਸੀਂ ਲਗਾ ਰਹੇ ਹਾਂ। ਸਾਰੀ ਮਨੁੱਖਤਾ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਜੋ ਵੀ ਇਸ ਤਰ੍ਹਾਂ ਦਾ ਮਾਨਵਤਾ ਦਾ ਕੰਮ ਕਰਦਾ ਹੈ, ਜ਼ਰੂਰ ਤੇ ਜ਼ਰੂਰ ਉਹਦੇ ਜ਼ਿਆਦਾ ਕੰਟਰੀਬਿਊਸ਼ਨ ਪਾਇਆ। ਇਹ ਕੈਂਪ ਜਿਹੜਾ ਇਹ ਲੋਇੰਸ ਕਲੱਬ ਫਾਜ਼ਿਲਕਾ ਵੱਲੋਂ ਲਗਾਇਆ ਗਿਆ, ਹਰ ਸਾਲ ਹੀ ਅਸੀਂ ਲਗਾਉਂਦੇ ਹਾਂ ਸਿਵਲ ਹਾਸਪਿਟਲ ਵਿੱਚ, ਪਰ ਇਸ ਸਾਲ ਜਿਹੜਾ ਇਹ ਗਣੇਸ਼ ਮਹੋਤਸਵ ਦੇ ਸੰਬੰਧ ਵਿੱਚ ਲਾਇਆ ਗਿਆ ਸੀ, ਚੋਲੀ ਵਾਲੀ ਗੱਡੀ, ਲੇਕਿਨ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ ਦੁਬਾਰਾ ਨਹੀਂ ਸ਼ਿਫਟ ਕਰਕੇ ਅਸੀਂ ਲਕਸ਼ਮਾ 'ਚ ਲਗਾਇਆ ਗਿਆ। ਅਤੇ ਸਾਨੂੰ ਬਹੁਤ ਸਹਿਯੋਗ ਰਿਹਾ, ਹੋਰ ਸੰਸਥਾਵਾਂ ਦਾ ਸਹਿਯੋਗ ਰਿਹਾ, ਦੋਨਾਂ ਜੀ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਆ ਰਹੇ ਆ, ਅਤੇ ਸਾਨੂੰ ਪੂਰਾ ਸਹਿਯੋਗ ਰਿਹਾ। ਬਸ ਮੈਂ ਇਹੀ ਕਹਿਣਾ ਚਾਹਾਂ ਕਿ ਲੋਕ ਵੱਧ ਚੜ੍ਹ ਕੇ ਇਸ ਡੋਨੇਸ਼ਨ ਕੈਂਪ 'ਚ ਹਿੱਸਾ ਲੈਣ। ਧੰਨਵਾਦ। एबीएन न्यूज चैनल देखने वाले सभी दर्शकों से हम अपील करते हैं कि एबीएन न्यूज चैनल पर ऐसी